ਅੱਜ ਖੰਨਾ ਵਿਖੇ ਕਾਂਗਰਸ ਦੇ ਸਾਬਕਾ ਵਿਧਾਇਕ ਨਾਗਰਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਤਾਂ ਉਹ ਪੰਜਾਬ ਦੇ ਸਾਰੇ ਵਰਕਰਾਂ ਨਾਲ ਮੀਟਿੰਗ ਕਰਨਗੇ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ। ਪ੍ਰੈਸ ਕਾਨਫਰੰਸ ਹੈ, ਉਹਦਾ ਮੇਨ ਮਕਸਦ ਜਿਹੜਾ ਹੈਗਾ ਆ ਤੁਹਾਡੇ ਕੋਲ ਆਉਣ ਦਾ, ਉਹ ਜਿਹੜੀ 11 ਤਰੀਕ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜੋ ਜਥੇਬੰਦਕ ਢਾਂਚਾ ਪੰਜਾਬ ਕਾਂਗਰਸ ਦਾ, ਜਿਹਦੇ ਵਿੱਚ ਮੰਡਲ ਕਮੇਟੀਆਂ ਤੋਂ ਲੈ ਕੇ ਬਲਾਕ ਕਮੇਟੀਆਂ ਤੋਂ ਲੈ ਕੇ ਜ਼ਿਲ੍ਹਾ ਕਮੇਟੀਆਂ ਤੋਂ ਲੈ ਕੇ ਪ੍ਰਦੇਸ਼ ਦੇ ਅਹੁਦੇਦਾਰਾਂ ਤੋਂ ਲੈ ਕੇ ਔਰ ਪ੍ਰਦੇਸ਼ ਤੱਕ ਜਿਹੜਾ ਇੱਕ ਢਾਂਚਾ ਤਿਆਰ ਕੀਤਾ ਹੈਗਾ ਆ ਨਵੇਂ ਸਿਰੇ ਤੋਂ, ਉਹਦੀ ਇੱਕ ਕਨਵੈਨਸ਼ਨ ਜਿਹੜੀ ਹੈਗੀ ਹੈ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਸਤਿਕਾਰਯੋਗ ਪ੍ਰਧਾਨ ਮਲਿਕਾ ਅਰਜੁਨ ਖੜਗੇ ਜੀ ਦੇ ਜੋ ਇੱਥੇ ਆ ਰਹੇ ਨੇ ਉਸ ਕਨਵੈਨਸ਼ਨ ਨੂੰ ਸੰਬੋਧਨ ਕਰਨ ਵਾਸਤੇ, ਔਰ ਜਥੇਬੰਦਕ ਜਿਹੜਾ ਢਾਂਚਾ ਹੁੰਦਾ ਆ ਉਹਦੇ ਵਿੱਚ ਵਰਕਰਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜਾਗਰੂਕ ਕਰਨਾ ਆ, ਜਿੱਥੇ ਉਹਨਾਂ ਨੇ ਥਾਪੜਾ ਦੇਣਾ ਆ, ਜਿੱਥੇ ਉਹਨਾਂ ਨੂੰ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਦਾ ਜੋ ਇੱਕ ਸਾਡੀਆਂ ਜ਼ਿੰਮੇਵਾਰੀਆਂ ਨੇ, ਜੋ ਖਾਸ ਤੌਰ 'ਤੇ ਹਿੰਦੁਸਤਾਨ ਦੇ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਦੇ ਲਈ ਜੋ ਅੱਜ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ ਉਹਦੇ ਵਾਸਤੇ, ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਡਿਊਟੀਆਂ ਜਿਹੜੀਆਂ ਸਾਡੀਆਂ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ ਉਹਦੇ ਵਾਸਤੇ ਸਾਡੇ ਸਤਿਕਾਰਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਆ ਰਹੇ ਨੇ। ਉਹਦੇ ਸੰਬੰਧ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਆਲ ਇੰਡੀਆ ਦੇ ਜਿਹੜੇ ਜਨ ਸੈਕਟਰੀ ਇੰਚਾਰਜ ਜਿਹੜੇ ਨੇ ਦਵਿੰਦਰ ਯਾਦਵ ਜੀ, ਉਹਨਾਂ ਨੇ ਜਿੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀਆਂ ਮੀਟਿੰਗਾਂ ਲਈਆਂ ਨੇ, ਜਿੱਥੇ ਉਹਨਾਂ ਨੇ ਜ਼ਿਲ੍ਹੇ ਲੈਵਲ ਜ਼ਿਲ੍ਹੇ ਪ੍ਰਧਾਨ ਸਾਹਿਬਾਨਾਂ ਦੀਆਂ, ਬਲਾਕਾਂ ਦੇ ਪ੍ਰਧਾਨ ਸਾਹਿਬਾਨ ਦੀਆਂ, ਮੰਡਲਸ ਨੂੰ ਉਹਨਾਂ ਨੇ ਅਲੱਗ ਅਲੱਗ ਪਾਰਲੀਮੈਂਟ ਹਲਕਿਆਂ ਤੱਕ ਜਾ ਕੇ ਉਹਨਾਂ ਨੇ ਉਹਨਾਂ ਨੂੰ ਕਵਰ ਕੀਤਾ ਆ। ਉੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਆਪਣੇ ਰਾਜਾ ਵੜਿੰਗ ਜੀ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਔਰ ਸਾਡੇ CLP ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਆਪੋ ਆਪਣੇ CLP ਦੇ ਵਿੱਚ ਔਰ ਆਪੋ ਆਪਣਾ ਜਿਹੜਾ ਉਹਨਾਂ ਦਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਵੱਖ ਵੱਖ ਡਿਊਟੀਆਂ ਲਗਾਈਆਂ ਗਈਆਂ ਨੇ। ਇਸੇ ਤਰ੍ਹਾਂ ਜ਼ਿਲ੍ਹਾ ਪੱਧਰ ਲੈਵਲ ਦੇ ਉੱਤੇ ਜ਼ਿਲ੍ਹਾ ਪ੍ਰਧਾਨਾਂ ਨੇ, ਬਲਾਕ ਪ੍ਰਧਾਨਾਂ ਨੇ, ਔਰ ਜਿਹੜੇ ਕੋਨਸਟੀਚੁਐਂਸੀ ਦੇ ਸਿਟਿੰਗ MLA ਔਰ ਕੰਟੈਸਟਿਡ ਕੈਂਡੀਡੇਟਸ ਜਿਹੜੇ ਹੈਗੇ ਨੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਜਿਵੇਂ ਕਿ ਤੁਹਾਡੇ ਜ਼ਿਲ੍ਹਾ ਜਿਹੜਾ ਆਪਣਾ ਖੰਨਾ ਹੈ, ਸਾਡਾ ਜਥੇਬੰਦਕ ਜ਼ਿਲ੍ਹਾ ਜਿਹੜਾ ਖੰਨਾ ਹੈ, ਉਹਨਾਂ ਇਸ ਖੰਨੇ ਦੇ ਵਿੱਚੋਂ ਇਕੱਲੇ ਖੰਨੇ ਦੇ ਵਿੱਚੋਂ ਤਕਰੀਬਨ 210 ਤੋਂ 225 ਦੇ ਕਰੀਬ ਜਿਹੜੀਆਂ ਨੇ ਬੱਸਿਸ ਅਤੇ ਉਸ ਤੋਂ ਇਲਾਵਾ ਛੋਟੇ ਵਹੀਕਲ, ਟਰਾਲੀਆਂ, ਕਾਰਾਂ ਜਿਹੜੇ ਵੀ ਹੈਗਾ, ਇੱਕ ਵਰਕਰਾਂ ਦਾ ਇੱਕ ਵੱਡਾ ਜਿਹੜਾ ਇਹਨਾਂ ਨੇ ਵਰਕਰ ਸਾਹਿਬਾਨਾਂ ਦੇ ਨਾਲ ਗੱਲ ਕਰਕੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਨੇ, ਸਾਡੇ ਜਿਹੜੇ ਕੰਟੈਸਟਿਡ ਕੈਂਡੀਡੇਟਸ ਨੇ ਉਹਨਾਂ ਸਾਰਿਆਂ ਨੇ ਦੱਸਿਆ ਆ ਕਿ ਤਕਰੀਬਨ ਜਿਹੜਾ ਸਮਰਾਲੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਹੈਗਾ ਅਸੀਂ ਆਪਣੇ ਤੌਰ 'ਤੇ ਇਹ ਜਿਹੜਾ ਸਵਾਗਤ ਕਰਾਂਗੇ ਆਪਣੇ ਪ੍ਰਧਾਨ ਸਾਹਿਬ ਦਾ। ਇਹਦੇ ਨਾਲ ਨਾਲ ਜਿਹੜੇ ਅੱਜ ਦੇ ਜੋ ਆਪਾਂ ਮਹਿਸੂਸ ਕਰਦੇ ਹਾਂ ਕਿ ਜੋ ਕਾਂਗਰਸ ਪਾਰਟੀ ਦਾ ਜਿਹੜਾ
ਇਹ ਸਾਡਾ ਜਥੇਬੰਦਕ ਢਾਂਚਾ ਹੈ। ਜਥੇਬੰਦਕ ਢਾਂਚੇ ਨੂੰ ਬਣਾਉਣ ਦੇ ਲਈ ਅਕਸਰ ਆਪਾਂ ਦੇਖਿਆ ਆ ਸਾਡੇ ਕੋਲ ਪੁਰਾਣੇ ਪ੍ਰਧਾਨ ਸਾਹਿਬ ਸੀਗੇ ਜਾਖੜ ਸਾਹਿਬ, ਸਾਡੇ ਸਤਿਕਾਰਯੋਗ ਨੇ, ਵੈਸੇ ਤਾਂ ਹੁਣ ਉਹਨਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਬੀਜੇਪੀ ਨੇ ਦਿੱਤੀ ਹੈ। ਤੁਸੀਂ ਦੇਖਿਆ ਹੋਊਗਾ ਵੀ ਅਜੇ ਤੱਕ ਉਹਨਾਂ ਕੋਲ ਢਾਂਚਾ ਹੀ ਪੂਰਾ ਨਹੀਂ ਸੀ ਹੋਇਆ, ਜਿਹਦੇ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਵੀ ਹੋਇਆ। ਅਸੀਂ ਹੁਣ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਜਥੇਬੰਦਕ ਢਾਂਚਾ ਮੰਡਲ ਲੈਵਲ ਦੇ ਉੱਤੇ ਹੋ ਗਿਆ ਹਰ ਔਰ ਬਲਾਕ ਲੈਵਲ, ਕਿਉਂਕਿ ਪਹਿਲਾਂ ਬਲਾਕ ਤੱਕ ਹੁੰਦਾ ਸੀ, ਹੁਣ ਮੰਡਲ 'ਤੇ ਹੋ ਗਿਆ। ਮੰਡਲ ਦੀ ਕਮੇਟੀ ਹੈਗੀ 21 ਮੈਂਬਰੀ, ਉਸ ਤੋਂ ਬਾਅਦ ਬੂਥ ਕਮੇਟੀ, ਬੂਥ ਲੈਵਲ ਤੱਕ ਜਿਹੜਾ ਹੈਗਾ ਆ ਇਸ ਢਾਂਚੇ ਨੂੰ ਮਜ਼ਬੂਤ ਕੀਤਾ ਗਿਆ। ਸੋ ਇਹ ਜਿਹੜਾ ਜਦੋਂ ਤੱਕ ਤੁਹਾਡੇ ਕੋਲ ਬੇਸਿਕ ਇਨਫਰਾਸਟ੍ਰਕਚਰ ਨਹੀਂ ਹੁੰਦਾ, ਚਾਹੇ ਤੁਸੀਂ ਜਥੇਬੰਦੀ ਚਲਾਉਣੀ ਹੈ ਚਾਹੇ ਕੁਛ ਹੋਰ ਚਲਾਉਣਾ ਹੈ, ਤਾਂ ਫਿਰ ਉਦੋਂ ਫਿਰ ਤੁਹਾਡੀ ਜਿਹੜੀ ਕੋਈ ਵੀ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਲੈ ਕੇ ਆਉਂਦੇ ਹੋ, ਕੋਈ ਪ੍ਰੋਗਰਾਮ ਲੈ ਕੇ ਆਉਂਦੇ ਹੋ, ਥੱਲੇ ਤੱਕ ਨਹੀਂ ਪਹੁੰਚਦਾ। ਇਸੇ ਕਰਕੇ ਜੇ ਭਾਵੇਂ ਇੱਕ ਬਹੁਤ ਵੱਡੀ ਹਾਰ ਕਾਂਗਰਸ ਪਾਰਟੀ ਨੂੰ 2022 ਦੇ ਵਿੱਚ ਹੋਈ, ਪਰ ਕਾਂਗਰਸ ਪਾਰਟੀ ਨੇ ਜਲਦੀ ਹੀ ਉਸ ਹਾਰ ਦੇ ਵਿੱਚੋਂ ਨਿਕਲ ਕੇ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਇੱਕ ਸਭ ਤੋਂ ਇਸ ਵੇਲੇ ਸਭ ਤੋਂ ਮਤਲਬ ਜੇ ਕਹਿ ਲਿਆ ਜਾਵੇ ਕਿ ਜੇ ਅੱਜ ਲੋਕ ਗੱਲਾਂ ਕਰਦੇ ਨੇ ਕਿ ਜੇ ਕਿਸੇ ਤੋਂ ਉਮੀਦ ਦੁਬਾਰਾ ਤੋਂ ਲੋਕਾਂ ਨੂੰ ਹੈਗੀ ਹੈ ਤਾਂ ਉਹ ਕਾਂਗਰਸ ਪਾਰਟੀ ਤੋਂ ਹੈ। ਔਰ ਜਿਹੜਾ ਸਰਵੇ ਵੀ ਆ ਰਹੇ ਹੈਗੇ ਨੇ ਸਾਰੀਆਂ ਪਾਰਟੀਆਂ ਤੋਂ ਉੱਪਰ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਉਹਦਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ ਹੈ। TV24 ਲਈ ਖੰਨਾ ਤੋਂ ਖਾਸ ਰਿਪੋਰਟ ਪ੍ਰਭਜੋਤ ਪੱਟੇ ਦੀ।